ਨਰੇਗਾ ਵਰਕਰਾਂ ਨੂੰ ਕੰਮ ਨਾ ਮਿਲਣ ਅਤੇ ਹੋਰ ਮੁਸ਼ਕਲਾਂ ਦੇ ਹੱਲ ਲਈ ਅੱਜ BDPO ਦਫ਼ਤਰ ਨਾਭਾ ਦੇ ਬਾਹਰ ਧਰਨਾ ਦਿੱਤਾ ਗਿਆ। ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੀ ਅਗਵਾਈ ਲੋਕਾਂ ਨੇ ਸ਼ਾਹੀ ਸਮਾਧਾਂ ਵਿਖੇ ਇਕੱਠੇ ਹੋ ਕੇ BDO ਦਫ਼ਤਰ ਦੇ ਵੱਲ ਮਾਰਚ ਕੀਤਾ। ਇੱਥੇ ਲੋਕਾਂ ਨੂੰ ਸੰਬੋਧਨ ਕਰਦੇ ਯੂਨੀਅਨ ਦੇ ਪੰਜਾਬ ਪ੍ਰਧਾਨ ਕਸ਼ਮੀਰ ਸਿੰਘ ਗਦਾਈਆ, ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਸਕੱਤਰ ਸੁਖਜਿੰਦਰ ਮਹੇਸਰੀ, ਪੈਪਸੀਕੋ ਵਰਕਰਜ਼ ਯੂਨੀਅਨ ਦੇ ਕ੍ਰਿਸ਼ਨ ਪੜੋ ਅਤੇ ਗੁਰਜੀਤ ਸਿੰਘ ਨੇ ਕਿਹਾ ਕਿ ਸਰਕਾਰ ਅਤੇ ਨਰੇਗਾ ਪ੍ਰਸ਼ਾਸਨ ਨਰੇਗਾ ਕੰਮਾਂ ਦੇ ਨਾਲ ਬੇਇਨਸਾਫੀ ਕਰ ਰਿਹਾ। ਬਹੁਤੇ ਪਿੰਡਾਂ ਵਿੱਚ ਨਾ ਤਾਂ ਕਾਨੂੰਨ ਦੇ ਮੁਤਾਬਕ ਕੰਮ ਦਿੱਤਾ ਜਾ ਰਿਹਾ ਅਤੇ ਨਾ ਹੀ ਕੰਮ ਦੌਰਾਨ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਪਿੰਡ ਦੇ ਲੋਕਾਂ ਦੀਆਂ ਅਰਜ਼ੀਆਂ ਦਰਜ ਕਰਕੇ ਵੀ ਦੋ ਦੋ ਮਹੀਨੇ ਕੰਮ ਨਹੀਂ ਦਿੱਤਾ ਜਾਂਦਾ। ਚੱਲਦੇ ਕੰਮ ਮੌਕੇ ਛਾਂ, ਪੀਣ ਵਾਲੇ ਪਾਣੀ ਅਤੇ ਮੁੱਢਲੀ ਡਾਕਟਰੀ ਸਹਾਇਤਾ ਦਾ ਸਮਾਨ ਵੀ ਨਹੀਂ ਦਿੱਤਾ ਜਾਂਦਾ। ਆਗੂ ਨੇ ਕਿਹਾ ਕਿ ਪ੍ਰਸ਼ਾਸਨ ਅਤੇ ਸਰਕਾਰ ਆਪਹੁਦਨੀਆਂ ਕਰਨ ਦੀ ਥਾਂ ਨਰੇਗਾ ਨੂੰ ਪਾਰਦਰਸ਼ੀ ਢੰਗ ਦੇ ਨਾਲ ਚਲਾਵੇ, ਕੰਮ ਦੇ ਦਿਨ 200 ਅਤੇ ਦਿਹਾੜੀ 700 ਰੁਪਏ ਕੀਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਕਿਰਤੀਆਂ ਵਿਰੋਧੀ ਕੰਮ ਦੇ ਘੰਟੇ ਵਧਾਉਣ ਦੀ ਬਜਾਏ ਕੰਮ ਦਿਹਾੜੀ ਦੀ ਸਮਾਂ ਸੀਮਾ 6 ਘੰਟੇ ਕਰੇ। ਧਰਨੇ ਦੌਰਾਨ ਬਲਾਕ ਨਰੇਗਾ ਅਧਿਕਾਰੀ APO ਦੇ ਨਾਲ ਚੱਲ ਰਹੀ ਗੱਲਬਾਤ ਦੇ ਦੌਰਾਨ ਮਾਹੌਲ ਤਲਕੀ ਵਾਲਾ ਹੋਣ ਉੱਤੇ ਮਜ਼ਦੂਰਾਂ ਨੇ ਨਾਅਰੇਬਾਜ਼ੀ ਕਰਦਿਆਂ ਗੈਸਟ ਹਾਊਸ ਨੇੜੇ ਮੇਨ ਰੋਡ ਜਾਮ ਕਰ ਦਿੱਤਾ। ਲਗਭਗ 2 ਘੰਟੇ ਪੂਰੀ ਗਰਮੀ ਵਿੱਚ ਲੱਗੇ ਜਾਮ ਵਿੱਚ BDPO ਨਾਭਾ ਨੇ ਗੱਲਬਾਤ ਦਾ ਸੱਦਾ ਦਿੱਤਾ। ਉਹਨਾਂ ਆਗੂਆਂ ਦੇ ਨਾਲ ਗੱਲਬਾਤ ਦੌਰਾਨ ਮੰਗਾਂ ਦੇ ਹੱਲ ਦਾ ਵਿਸ਼ਵਾਸ ਦਿਵਾਇਆ। ਹੋਈ ਗੱਲਬਾਤ ਦੇ ਦੌਰਾਨ ਉਹਨਾਂ ਨੇ ਕੰਮ ਨੂੰ ਕਾਨੂੰਨ ਦੇ ਮੁਤਾਬਕ ਚਲਾਉਣ ਦਾ ਭਰੋਸਾ ਦਿੱਤਾ। ਕੰਮ ਦੀਆਂ ਦਰਖਾਸਤਾਂ ਦੇਣ ਵਾਲੇ ਪਿੰਡਾਂ ਦੇ ਵਿੱਚ ਉਹਨਾਂ ਕੰਮ ਚਲਾਉਣ ਦੀ ਹਾਮੀ ਭਰੀ। ਬਲਾਕ ਅਫਸਰ ਦੇ ਇਸ ਭਰੋਸੇ ਤੋਂ ਬਾਅਦ ਧਰਨਾ ਸਮਾਪਤ ਕੀਤਾ ਗਿਆ। ਮਜ਼ਦੂਰ ਆਗੂ ਨੇ ਲੋਕਾਂ ਨੂੰ ਕਿਹਾ ਕਿ ਉਹ ਆਪਣੀਆਂ ਮੁਸ਼ਕਲਾਂ 10 ਜੂਨ ਨੂੰ ਲਿਖਤੀ ਰੂਪ ਵਿੱਚ ਲੈ ਕੇ ਆਉਣ। ਮਿੱਤਰ ਜੀ, ਅੱਜ ਦਾ ਇਹ ਜਿਹੜੇ ਪਿੰਡਾਂ 'ਚ ਨਰੇਗਾ ਕਾਮੇ ਨੇ, ਉਹ ਕਾਮਿਆਂ ਵੱਲੋਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੀ ਅਗਵਾਈ 'ਚ ਇੱਥੇ ਇਕੱਠ ਕਰਕੇ ਉਰੇ ਆਹ ਸਮਾਧਾਂ 'ਚ BDO ਦਫ਼ਤਰ ਜਾਣਾ। BDO ਦਫ਼ਤਰ ਇਸ ਕਰਕੇ ਹਲੇ ਅਸੀਂ ਨਹੀਂ ਗਏ ਕਿਉਂਕਿ ਧੁੱਪ ਗਰਮੀ ਬਹੁਤ ਆ, ਉੱਥੇ ਛਾਂ ਦਾ ਪ੍ਰਬੰਧ ਨਹੀਂ। ਇੱਥੇ ਅਸੀਂ ਇਹਨਾਂ ਮਜ਼ਦੂਰਾਂ ਨਾਲ ਗੱਲਬਾਤ ਕਰਕੇ BDO ਦਫ਼ਤਰ ਅਸੀਂ ਇਸ ਕਰਕੇ ਜਾ ਰਹੇ ਹਾਂ ਕਿ ਇੱਥੇ ਵੈਸੇ ਤਾਂ ਇਹ ਸਾਰੇ ਪੰਜਾਬ 'ਚ ਹੈ, ਕਿਉਂਕਿ ਮੈਂ ਪੰਜਾਬ ਦਾ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹੈ। ਇਹ ਸਾਰੇ ਪੰਜਾਬ ਦੇ ਵਿੱਚ ਹੀ ਨਰੇਗਾ ਐਕਟ ਦੇ ਮੁਤਾਬਕ 100 ਦਿਨ ਦੇ ਕੰਮ ਦੀ ਗਰੰਟੀ ਹੈ ਅਤੇ ਕੰਮ ਦੇਣ ਲਈ BDO ਦਫ਼ਤਰ ਦੇ ਵਿੱਚ ਜਿਹੜਾ ਵੀ ਕੋਈ ਮਜ਼ਦੂਰ, ਇੱਕ ਜਾਂ ਦੋ ਜਾਂ ਇਕੱਠੇ ਮਜ਼ਦੂਰ ਅਰਜ਼ੀ ਦਰਜ ਕਰਾਉਂਦੇ ਨੇ, ਉਹ ਅਰਜ਼ੀ ਦਰਜ ਨਹੀਂ ਕਰਦੇ। ਅਰਜ਼ੀ ਦਰਜ ਕਰਨ ਨਾਲ ਇਹ ਹੁੰਦਾ ਵੀ 14 ਦਿਨਾਂ ਦੇ ਬਾਅਦ ਅਰਜ਼ੀ ਦਰਜ ਕਰਨ ਤੋਂ ਇਹਨਾਂ ਨੂੰ ਕੰਮ ਦੇਣਾ ਪੈਂਦਾ ਅਤੇ ਕੰਮ ਦੇਣ ਵਾਸਤੇ ਇਹ ਪਾਬੰਦ ਨੇ, ਰਸੀਦ ਦੇ ਕੇ ਦਿੰਦੇ ਨੇ, ਉਹ ਰਸੀਦ ਅਗਲਾ ਦਿਖਾਉਂਦਾ। ਪਰ ਇਹਨਾਂ ਨੇ ਪੰਜਾਬ ਸਰਕਾਰ ਦੇ ਇਸ਼ਾਰੇ 'ਤੇ ਅਫਸਰ ਸਾਹੀ ਇੰਨੀ ਢੀਠ ਹੈ, ਮਤਲਬ ਨਰੇਗਾ ਰੁਜ਼ਗਾਰ ਐਕਟ ਦੀਆਂ ਹੀ ਧੱਜੀਆਂ ਉਡਾ ਰਹੇ ਨੇ। ਇੱਕ ਤਾਂ ਅਰਜ਼ੀ ਨਹੀਂ ਦਰਜ ਕਰਦੇ, ਫਿਰ ਜਦੋਂ ਕਿਸੇ ਮਜ਼ਦੂਰ ਨੇ ਅਰਜ਼ੀ ਦਿੱਤੀ ਹੁੰਦੀ ਹੈ ਕੰਮ ਦੇ ਵੀ ਇੰਨੇ ਦਿਨਾਂ ਦਾ ਸਾਨੂੰ ਕੰਮ ਚਾਹੀਦਾ, ਉਹ ਕੰਮ ਉਨੇ ਦਿਨਾਂ ਦਾ ਦਿੰਦੇ ਹੀ ਨਹੀਂ। ਜੇ 30 ਦਿਨ ਦਾ ਕੰਮ ਮੰਗਿਆ ਤਾਂ 7 ਦਿਨ ਦਾ ਕੰਮ ਦੇ ਕੇ ਕਹਿੰਦੇ ਨੇ ਜਾਓ, ਸਾਡੇ ਕੋਲ ਹੋਰ ਕੰਮ ਨਹੀਂ। ਇਹਨਾਂ ਸਾਰੀਆਂ ਗਲਤ ਗੱਲਾਂ ਦੇ ਖਿਲਾਫ਼ ਜਾਂ ਕਈ ਪਿੰਡਾਂ ਦੇ ਜਿਹੜੇ ਘੜਮ ਚੌਧਰੀ ਨੇ, ਖਾਸ ਕਰਕੇ ਵਿੱਚ ਪੰਚਾਇਤ ਮੈਂਬਰ ਜਿਵੇਂ ਦਲੱਦੀ ਦਾ ਇੱਕ ਪੰਚਾਇਤ ਮੈਂਬਰ ਹੈ, ਉਹ ਇਹਨਾਂ ਮਜ਼ਦੂਰਾਂ 'ਤੇ ਦਬਕੇ ਮਾਰੀ ਜਾਂਦਾ। ਉਹ ਆਪ LIC ਦਾ ਕੰਮ ਕਰਦਾ, ਇਹਨਾਂ ਨੂੰ ਕਹਿੰਦਾ ਮੈਂ ਉਹਨੂੰ ਕੰਮ 'ਤੇ ਲਾਊਂ ਜਿਹੜਾ ਮੇਰਾ LIC ਦਾ ਬੀਮਾ ਕਰਾਊਗਾ। ਲੈ ਇਹ ਭਲਾ ਉਹਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਨਰੇਗਾ ਐਕਟ ਪੜ੍ਹ ਲੈ, ਹੈ ਕਿਤੇ ਤੇਰਾ ਨੁਕਸਾਨ ਹੋ ਜੂਗਾ। ਜੇ ਉਹਨੂੰ ਨਰੇਗਾ ਐਕਟ ਪੜ੍ਹ ਲੈਣਾ ਚਾਹੀਦਾ ਵੀ ਕਿਸੇ ਵੀ ਬੀਬੀ ਨੂੰ ਜਵਾਬ ਨਹੀਂ ਦੇ ਸਕਦਾ ਜਿਹਨੇ ਕੰਮ ਮੰਗਿਆ, ਅਰਜ਼ੀ ਦਿੱਤੀ ਆ, BDO ਦਫ਼ਤਰ ਆਪਣਾ ਨਾਮ ਭੇਜਿਆ, ਉਹਨੂੰ ਉਹ ਕੰਮ ਤੋਂ ਜਵਾਬ ਨਹੀਂ ਦੇ ਸਕਦਾ। ਜਿਵੇਂ ਦੰਦਰਾਲੇ ਢੀਂਡਸੇ ਤੋਂ ਬੰਦੇ ਆਏ ਨੇ, ਉਹਨਾਂ ਨੂੰ ਉਹ ਜਿਹੜੇ ਫੌਜੀ ਰੱਖੇ ਨੇ GOG ਕਹਿੰਦੇ ਨੇ, ਜਿਹਨੂੰ ਉਹ ਧਮਕੀਆਂ ਦੇਣ ਲੱਗ ਗਿਆ ਕੇ ਕਹਿੰਦਾ ਵੀ ਤੁਸੀਂ ਕਿੱਧਰ ਚੱਲੇ ਹੋ, ਤੁਸੀਂ ਮੇਰੇ ਕਹੇ 'ਤੇ ਕਿਉਂ ਨਹੀਂ ਚੱਲਦੇ। ਡੈਮੋਕਰੇਟਿਕ ਰਾਈਟ ਆ ਨਰੇਗਾ ਕਾਮਿਆਂ ਦਾ, ਇਹ ਆਪਣੀ ਤਕਲੀਫ BDO ਦਫ਼ਤਰ ਆ ਕੇ ਦੱਸ ਸਕਦੇ ਨੇ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ਼ ਅੱਜ ਦਾ ਜਿਹੜਾ ਇਹ ਮਾਰਚ ਕਰਨਾ ਵੀ ਨਰੇਗਾ ਕਾਮਿਆਂ ਦੇ 100 ਦਿਨ ਦੇ ਕੰਮ ਦੀ ਗਰੰਟੀ ਹੈ, ਇਹਨੂੰ 100 ਦਿਨ ਕੰਮ ਦੀ ਗਰੰਟੀ ਨੂੰ ਪਾਰਦਰਸ਼ੀ ਤਰੀਕੇ ਨਾਲ ਲਾਗੂ ਕਰੋ। ਇਹਦੇ 'ਚ ਕਿਸੇ ਕਿਸਮ ਦੀ ਵੀ ਅਸੀਂ ਕੋਈ ਮਤਲਬ ਤਰੁੱਟੀ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਨਰੇਗਾ ਕਾਮਿਆਂ ਨਾਲ ਧੱਕਾ ਕੀਤਾ ਜਾਂਦਾ ਉਹ ਧੱਕਾ ਬਰਦਾਸ਼ਤ ਨਹੀਂ ਅਸੀਂ ਕਰਾਂਗੇ। ਇਹ ਬੇਨਤੀ ਆ ਕਰਨ ਵਾਸਤੇ ਅਸੀਂ ਅੱਜ ਆਇਆ ਇਕੱਠੇ ਹੋਏ ਹਾਂ। ਸਾਨੂੰ ਉਮੀਦ ਆ ਕਿ BDO ਦਫ਼ਤਰ ਵਾਲੇ ਮੰਨ ਜਾਣਗੇ, ਜੇ ਨਹੀਂ ਮੰਨਣਗੇ ਤਾਂ ਸਾਡੇ ਕੋਲ ਰਸਤੇ ਖੁੱਲ੍ਹੇ ਨੇ, ਅਸੀਂ ਇਸ ਤੋਂ ਵੀ ਦੂਣੀ ਤਾਕਤ ਦੇ ਵਿੱਚ ਅਗਲਾ ਐਲਾਨ ਕਰਕੇ ਜਾਵਾਂਗੇ। ਮਜ਼ਦੂਰ ਇਸ ਤੋਂ ਵੀ ਵੱਡੀ ਤਾਕਤ ਦੇ ਵਿੱਚ ਆ ਕੇ ਆਪਣਾ ਇਕੱਠ ਕਰਕੇ ਲੜਾਈ ਨੂੰ ਅੱਗੇ ਵਧਾਉਣਗੇ। ਅਸੀਂ ਜੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਜਿਹੜਾ ਕੰਮ ਆ, ਇੱਕ ਤਾਂ ਸਾਨੂੰ ਇਹ ਸਮੇਂ ਸਿਰ ਨਹੀਂ ਦਿੱਤਾ ਜਾਂਦਾ। ਜਦ ਤਾਂ ਟਾਈਮ ਵਿਹਲਾ ਹੁੰਦਾ ਉਦੋਂ ਤਾਂ ਸਾਨੂੰ ਕੋਈ ਕੰਮ ਨਹੀਂ ਹੁੰਦਾ, ਜਦ ਹੁਣ ਹਾੜੀ ਚੱਲਦੀ ਹੈ, ਸੋਣੀ ਚੱਲਦੀ ਹੈ, ਉਦੋਂ ਸਾਨੂੰ ਕੰਮ ਦਿੱਤਾ ਜਾਂਦਾ। ਕੰਮ ਕੀ ਦਿੱਤਾ ਜਾਂਦਾ? 5 ਦਿਨ ਦਾ, 7 ਦਿਨ ਦਾ, ਉਦੋਂ ਬਾਅਦ 'ਚ ਕਹਿ ਦਿੰਦੇ ਨੇ ਹੁਣ ਕੋਈ ਕੰਮ ਨਹੀਂ ਹੈ। ਜੇ ਸੂਏ ਨਹਿਰਾਂ 'ਤੇ ਕੰਮ ਚੱਲਦਾ ਤਾਂ ਕਹਿ ਦਿੰਦੇ ਨੇ ਕਿ ਪੰਚਾਇਤ ਮੈਂਬਰ ਦੀ ਮਤਲਬ ਸਰਪੰਚ ਦੀ ਮਤਾ ਪਵਾ ਕੇ ਫਿਰ ਕੰਮ ਲੈਣਾ ਚਾਹੀਦਾ। ਉਹ ਸਾਡੇ 'ਤੇ ਪਹਿਲੇ ਹੀ ਨਹੀਂ ਰਾਜ਼ੀ, ਉਹ ਸਾਨੂੰ ਕਦ ਮਤਾ ਪਾ ਕੇ ਦੇਣਗੇ?
ਤੇ ਜਿਹੜੀ ਸਾਡੀ ਦਿਹਾੜੀ ਆ 250 ਰੁਪਿਆ ਦਿਹਾੜੀ ਆ ਜਿਹੜਾ ਕੱਲਾ ਕਮਾਉਣ ਵਾਲਾ ਪਿੱਛੇ ਚਾਰ ਜੀ ਖਾਣ ਵਾਲੇ ਨੇ 250 ਨਾਲ ਸਾਡਾ ਪਲ ਪੂਰਾ ਨਹੀਂ ਹੁੰਦਾ ਤੇ ਸਾਡੀ ਦਿਹਾੜੀ ਆ ਜਿਹੜੀ ਨਰੇਗਾ ਦੀ ਉਹ 500-600 ਰੁਪਿਆ ਕੀਤੀ ਜਾਵੇ ਸਾਨੂੰ ਜਿਹੜਾ ਕੰਮ ਆਗਾ ਇਹ ਕਿਤੇ ਕਿਸੇ ਪਿੰਡ ਦੇ ਵਿੱਚ 5 ਦਿਨ ਦਾ ਕਿਸੇ ਪਿੰਡ ਦੇ ਵਿੱਚ 7 ਦਿਨ ਦਾ ਇਹ ਸਾਨੂੰ ਘੱਟੋ ਘੱਟ 100-200 ਦਿਨ ਦਾ 200 ਦਿਨ ਦਾ ਸਾਨੂੰ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ ਤੇ ਇਹਦੇ ਕਰਕੇ ਜਿਹੜੀਆਂ ਸਰਕਾਰਾਂ ਨੇ ਇਹ ਸਾਨੂੰ ਰਸਤੇ ਨਹੀਂ ਦੇ ਰਹੀਆਂ ਤੇ ਜਿਹੜੀ ਹੁਣ ਮਤਲਬ ਇਹ ਹੁਣ ਸੌਣੀ ਦੀ ਫਸਲ ਚੱਲਣੀ ਆ ਤੇ ਕੋਈ ਕਹਿੰਦਾ ਗਾ ਕਿੰਨੀ ਆ ਤੇ ਕੋਈ ਕਹਿ ਦਿੰਦਾ ਗਾ ਕਿੰਨੀ ਆ ਤੇ ਜਿਹੜੇ ਨਰੇਗਾ ਵਾਲੇ ਮਜ਼ਦੂਰ ਨੇ ਫਿਰ ਇਹ ਤਾਂ ਜੰਮੀ ਸੜਕਾਂ 'ਤੇ ਆਉਣ ਵਾਲਾ ਕੰਮ ਹੋ ਜੂਗਾ ਮਤਲਬ ਜਿਹੜਾ ਸਾਨੂੰ ਹੁਣ ਹਜ਼ਾਰ ਅਸੀਂ ਜਾਂਦੇ ਹਾਂ ਇਹਦੇ ਕੋਲ ਸਰਪੰਚਾਂ ਕੋਲ ਵੀ ਇਹ ਸਾਨੂੰ ਕਹਿ ਦਿੰਦੇ ਨੇ ਹਫ਼ਤੇ ਦਾ ਕੰਮ ਆਇਆ 2 ਹਫ਼ਤਿਆਂ ਦਾ ਕੰਮ ਆਇਆ ਸਾਨੂੰ ਕਹਿੰਦੇ ਨੇ ਜਾਓ ਸਾਡੇ ਕੋਲ ਤਾਂ ਗਰੰਟ ਨਹੀਂ ਆਈ ਉੱਤੋਂ ਕਹਿੰਦੇ ਨੇ 1 ਕਰੋੜ ਰੁਪਇਆ ਪਾਇਆ ਗਿਆ ਉਹ ਫਿਰ ਸਰਕਾਰ ਇਹਨਾਂ ਨੂੰ ਢਰਾਟਾਂ ਨੂੰ ਪੁੱਛੇ ਕਿ ਵੀ ਉਹ ਜਿਹੜੀਆਂ ਗਰੰਟਾਂ ਆਈਆਂ ਨੇ ਉਹ ਕਿੱਥੇ ਜਾਂਦੀਆਂ ਨੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਜਿਹੜੀ ਸਾਡੀ ਨਰੇਗਾ ਵਾਲੀ ਦਿਹਾੜੀ ਆ ਉਹ 500-600 ਕੀਤੀ ਜਾਵੇ ਤੇ ਬਾਕੀ ਦੂਸਰੀ ਮੰਗ ਆ ਜਿਹੜੀ ਸਾਨੂੰ ਹਫ਼ਤਾ ਲਵਾ ਕੇ 10 ਦਿਨ ਲਵਾ ਕੇ ਕਹਿ ਦਿੰਦੇ ਨੇ ਹੁਣ ਕੋਈ ਕੰਮ ਨਹੀਂ ਇਹ ਸਾਨੂੰ 100-200 ਦਿਨ ਦਾ ਕੰਮ ਸਾਨੂੰ ਲਾਗੂ ਕਰਨਾ ਚਾਹੀਦਾ ਫਿਰ ਜਦ ਅਸੀਂ ਪਿੰਡ ਛੱਡ ਕੇ ਦੂਸਰੇ ਪਿੰਡ ਦਿਹਾੜੀ ਜਾਂਦੇ ਹਾਂਗੇ ਕੰਮ ਕਰਨ ਵਾਸਤੇ ਉਹ ਅਸੀਂ ਆਪਦਾ ਸਾਧਨ ਆਪ ਕਰਾ ਕੇ ਲੈ ਕੇ ਜਾਂਦੇ ਹਾਂ ਉਹ ਵੀ ਸਾਨੂੰ ਕਿਰਾਇਆ ਦਿੱਤਾ ਜਾਵੇ ਸਰਕਾਰ ਵੱਲੋਂ ਕਾਨੂੰਨ ਆਗਾ ਉਹ ਸਾਨੂੰ ਕਿਉਂ ਨਹੀਂ ਦਿੰਦੇ ਆਵਾਜ਼ ਕੰਮ ਟੀਵੀ ਲਈ ਨਾਭਾ ਤੋਂ ਪੱਤਰਕਾਰ ਤਰੁਣ ਮਹਿਤਾ ਦੀ ਰਿਪੋਰਟ।